ਹੈਲੋ ਐਂਡ ਵੈਲਕਮ ਟੂ ਲੈਂਗੁਏਜ ਸੈਵੀ। ਅੱਜ ਅਸੀਂ ਗੱਲ ਕਰਾਂਗੇ ਪੀਟੀ ਦੇ ਟਫੈਸਟ ਪਾਰਟ ਦੀਆਂ, ਦੈਟ ਇਜ਼ ਰੀਡਿੰਗ ਐਂਡ ਰਾਈਟਿੰਗ ਫਿਲ ਇਨ ਦ ਬਲੈਂਕਸ। ਸੋ ਲਾਸਟ ਕੁਐਸਚਨ ਦੀ ਤਰ੍ਹਾਂ ਇਸ ਕੁਐਸਚਨ ਦੇ ਵਿੱਚ ਵੀ ਅਸੀਂ ਇਸ ਗੱਲ 'ਤੇ ਕੌਨਸਨਟਰੇਟ ਕਰਾਂਗੇ ਕਿ ਅਸੀਂ ਟਾਈਮ ਕਿੱਦਾਂ ਸੇਵ ਕਰ ਸਕਦੇ ਹਾਂ, ਕਿਉਂਕਿ ਟਾਈਮ ਸੇਵਿੰਗ ਹੀ ਸਭ ਤੋਂ ਇੰਪੋਰਟੈਂਟ ਐਸਪੈਕਟ ਹੈ ਰੀਡਿੰਗ ਦੇ ਸਾਰੇ ਫਿਲ ਇਨ ਦ ਬਲੈਂਕਸ ਸੋਲਵ ਕਰਨ ਦਾ। ਕਿਉਂਕਿ ਪੇਪਰ ਦੇ ਵਿੱਚ ਯੂ ਵਿਲ ਐਟਲੀਸਟ ਗੈਟ 5 ਤੋਂ ਲੈ ਕੇ 6 ਤੱਕ ਫਿਲ ਇਨ ਦ ਬਲੈਂਕਸ ਤੁਹਾਨੂੰ ਆਉਂਦੇ ਨੇ, ਅਤੇ 2 ਮਿੰਟ ਤੋਂ ਵੀ ਘੱਟ ਟਾਈਮ ਦਾ ਤੁਹਾਡੇ ਕੋਲ ਸਮਾਂ ਹੁੰਦਾ। ਅਤੇ ਅਸੀਂ ਕੌਨਸਨਟਰੇਟ ਕਰਾਂਗੇ ਕਿ ਅਸੀਂ ਆਪਣਾ ਟਾਈਮ ਕਿੱਦਾਂ ਸੇਵ ਕਰ ਸਕਦੇ ਹਾਂ ਅਤੇ ਕਿੱਦਾਂ ਰਾਈਟ ਪਾਰਟਸ ਆਫ ਦੀ ਪੈਰਾਗ੍ਰਾਫ 'ਤੇ ਕੌਨਸਨਟਰੇਟ ਕਰ ਸਕਦੇ ਹਾਂ। ਲਾਸਟ ਕੁਐਸਚਨ ਦੇ ਵਿੱਚ ਅਸੀਂ ਸਿਰਫ ਗ੍ਰਾਮਰ ਸਕਿੱਲਸ 'ਤੇ ਕੌਨਸਨਟਰੇਟ ਕੀਤਾ ਸੀ। ਇਸ ਕੁਐਸਚਨ ਦੇ ਵਿੱਚ ਅਸੀਂ ਥੋੜ੍ਹਾ ਹੋਰਾਈਜ਼ਨ ਨੂੰ ਵੱਡਾ ਕਰਾਂਗੇ ਅਤੇ ਦੇਖਾਂਗੇ ਕਿ ਜੇ ਗ੍ਰਾਮਰ ਅਸੀਂ ਨਹੀਂ ਯੂਜ਼ ਕਰਦੇ ਤਾਂ ਫਿਰ ਵੀ ਅਸੀਂ ਕਿੱਦਾਂ ਟਾਈਮ ਸੇਵ ਕਰ ਸਕਦੇ ਹਾਂ। ਸੋ ਲੈਟਸ ਬਿਗਿਨ। ਹਮੇਸ਼ਾ ਦੀ ਤਰ੍ਹਾਂ ਜਿੱਦਾਂ ਮੈਂ ਕਿਹਾ ਸੀਗਾ ਪਹਿਲਾਂ ਵੀ, ਸਭ ਤੋਂ ਪਹਿਲਾਂ ਅਸੀਂ ਆਪਸ਼ਨਸ ਪੜ੍ਹਨੇ ਨੇ। ਸੋ ਪਹਿਲੇ ਫਿਲ ਇਨ ਦੀ ਬਲੈਂਕਸ ਦੇ ਆਪਸ਼ਨ ਨੇ ਟ੍ਰਾਂਜ਼ੀਸ਼ਨਲ, ਕੰਪੋਜੀਸ਼ਨਲ, ਹੈਕਸਾਗਨਲ ਅਤੇ ਨਿਊਟ੍ਰੀਸ਼ਨਲ। ਤੋ ਇੱਥੋਂ ਸਾਨੂੰ ਪਤਾ ਲੱਗ ਗਿਆ ਕਿ ਅਸੀਂ ਗ੍ਰਾਮਰ ਨਹੀਂ ਯੂਜ਼ ਕਰ ਸਕਦੇ ਕਿਉਂਕਿ ਡਿਫਰੈਂਟ ਵਰਡਸ ਨੇ ਸੇਮ ਫਾਰਮ ਦੇ ਵਿੱਚ। ਸੋ ਇੱਥੇ ਅਸੀਂ ਗ੍ਰਾਮਰ ਨਹੀਂ ਯੂਜ਼ ਕਰ ਸਕਦੇ। ਸੋ ਇੱਥੇ ਅਸੀਂ ਐਲੀਮੀਨੇਸ਼ਨ ਸਟ੍ਰੈਟਜੀ ਯੂਜ਼ ਕਰਾਂਗੇ। ਸੋ ਅਸੀਂ ਐਕਚੁਅਲੀ ਕਿਹਦੇ ਬਾਰੇ ਗੱਲ ਕਰ ਰਹੇ ਹਾਂ? ਵੀ ਆਰ ਐਟ ਡੈਸ਼ ਪੁਆਇੰਟ ਬਿਟਵੀਨ ਟੂ ਐਰਰਸ। ਅਸੀਂ 2 ਐਰਰਸ ਦੀ ਗੱਲ ਕਰ ਰਹੇ ਹਾਂ। ਐਰਰਸ ਕੀ ਨੇ? ਐਰਰਸ ਟਾਈਮ ਆ, ਅਤੇ ਟਾਈਮ ਹੁਣ ਕੀਪਿੰਗ ਦੈਟ ਇਨ ਮਾਈਂਡ ਲੈਟਸ ਲੁੱਕ ਐਟ ਆਰ ਆਪਸ਼ਨਸ। ਜਦੋਂ ਹੁਣ ਇਹ ਆਪਸ਼ਨ ਨੂੰ ਦੇਖਾਂਗੇ, ਲਾਸਟ ਆਪਸ਼ਨ ਹੈ ਨਿਊਟ੍ਰੀਸ਼ਨਲ। ਨਿਊਟ੍ਰੀਸ਼ਨਲ ਟਾਈਮ ਨਾਲ ਰਿਲੇਟ ਕਰ ਸਕਦੇ ਅਸੀਂ? ਨਹੀਂ, ਕਿਉਂਕਿ ਅਸੀਂ ਟਾਈਮ ਨੂੰ ਡਿਸਕਰਾਈਬ ਕਰ ਰਹੇ ਹਾਂ, ਐਰਰਸ ਨੂੰ ਡਿਸਕਰਾਈਬ ਕਰ ਰਹੇ ਹਾਂ, ਅਤੇ ਨਿਊਟ੍ਰੀਸ਼ਨ ਜਿਹੜਾ ਹੈ ਉਹ ਫੂਡ ਨਾਲ ਰਿਲੇਟਡ ਹੈ। ਦੈਨ ਵੀ ਲੁੱਕ ਐਟ ਦ ਸੈਕਿੰਡ ਆਪਸ਼ਨ ਦੈਟ ਇਜ਼ ਹੈਕਸਾਗਨਲ। ਹੈਕਸਾਗਨਲ ਸ਼ੇਪਸ ਨਾਲ ਰਿਲੇਟਡ ਆ, ਹੈਕਸਾਗਨਲ ਸ਼ੇਪ ਹੁੰਦੀ ਆ, ਅਤੇ ਹੈਕਸਾਗਨਲ ਨੂੰ ਵੀ ਅਸੀਂ ਟਾਈਮ ਨਾਲ ਰਿਲੇਟ ਨਹੀਂ ਕਰ ਸਕਦੇ। ਕੰਪੋਜੀਸ਼ਨਲ ਦਾ ਮਤਲਬ ਹੁੰਦਾ, ਕੰਪੋਜੀਸ਼ਨ ਨੂੰ ਅਸੀਂ ਮਿਊਜ਼ਿਕ ਨਾਲ ਰਿਲੇਟ ਕਰ ਸਕਦੇ ਜਾਂ ਕੰਪੋਜੀਸ਼ਨ ਹੁੰਦੀ ਹੈ ਕਿ ਕਿੱਦਾਂ ਕੋਈ ਚੀਜ਼ ਬਣੀ ਹੈ, ਅਤੇ ਇਹਨੂੰ ਵੀ ਅਸੀਂ ਟਾਈਮ ਨਾਲ ਰਿਲੇਟ ਨਹੀਂ ਕਰ ਸਕਦੇ। ਪਰ ਟ੍ਰਾਂਜ਼ੀਸ਼ਨਲ ਜਿਹੜਾ ਵਰਡ ਹੈ, ਟ੍ਰਾਂਜ਼ੀਸ਼ਨਲ ਦਾ ਮਤਲਬ ਹੁੰਦਾ ਚੇਂਜ, ਅਤੇ ਇਹ ਵਰਡ ਇੱਥੇ ਪਰਫੈਕਟਲੀ ਸੂਟਡ ਆ। ਸੋ ਆਂਸਰ ਫॉर ਆ ਫਸਟ ਫਿਲਅਪ ਇਜ਼ ਟ੍ਰਾਂਜ਼ੀਸ਼ਨਲ। ਪਹਿਲੇ ਦਾ ਆਂਸਰ ਟ੍ਰਾਂਜ਼ੀਸ਼ਨਲ ਆ ਗਿਆ। ਹੁਣ ਅਸੀਂ ਦੂਸਰੇ ਫਿਲਅਪ ਵੱਲ ਮੂਵ ਕਰਾਂਗੇ। ਸੋ ਦੂਸਰੇ ਫਿਲਅਪ ਦੇ ਆਂਸਰ ਨੇ ਆਪਸ਼ਨਸ ਨੇ ਅਸੈਪਟੇਬਲ, ਨੋਟੇਬਲ, ਏਬਲ ਅਤੇ ਰਿਪੀਟੇਬਲ। ਹੁਣ ਫਿਰ ਉਹੀ ਗੱਲ, ਸੇਮ ਫਾਰਮ ਦੇ ਵਿੱਚ ਡਿਫਰੈਂਟ ਵਰਡਸ ਨੇ, ਸੋ ਅਸੀਂ ਗ੍ਰਾਮਰ ਨਹੀਂ ਯੂਜ਼ ਕਰ ਸਕਦੇ। ਅਤੇ ਇੱਥੇ ਸਾਨੂੰ ਐਕਚੁਅਲੀ ਪੈਰਾਗ੍ਰਾਫ ਪੜ੍ਹਨਾ ਪੈਣਾ। ਸੋ ਵੀ ਸੀਮ ਟੂ ਬੀ ਲਿਵਿੰਗ ਐਨ ਐਰਾ ਵੈਨ ਦ ਰੂਲਸ ਆਫ ਸਟੈਂਡਰਡ ਇੰਗਲਿਸ਼ as elected and defined by prescriptive grammarians totally conditioned our sense of dash usage। ਸੋ ਇੱਥੇ ਕੀ ਕਿਹਾ ਜਾ ਰਿਹਾ ਹੈ ਕਿ ਅਸੀਂ ਉਸ ਐਰਾ ਨੂੰ ਲੀਵ ਕੀਤਾ ਜਿੱਥੇ ਸਟੈਂਡਰਡ ਇੰਗਲਿਸ਼ ਦੇ ਰੂਲ ਜਿਹੜੇ ਆ ਉਹ ਡਿਫਾਈਨ ਵੀ ਕੀਤੇ ਜਾਂਦੇ ਸੀ ਅਤੇ ਇਲੈਕਟ ਵੀ ਕੀਤੇ ਜਾਂਦੇ ਸੀਗੇ ਪ੍ਰਿਸਕ੍ਰਿਪਟਿਵ ਗ੍ਰਾਮੇਰੀਅਨਸ ਦੇ ਦੁਆਰਾ। ਮਤਲਬ ਗ੍ਰਾਮਰ ਦੇ ਕੋਈ ਬੰਦੇ ਹੋਣਗੇ, ਉਹਨਾਂ ਦੇ ਦੁਆਰਾ ਉਹੀ ਇਲੈਕਟ ਕਰਦੇ ਸੀਗੇ ਕਿਹੜੇ ਰੂਲ ਚੱਲਣਗੇ ਅਤੇ ਉਹੀ ਡਿਫਾਈਨ ਕਰਦੇ ਸੀਗੇ। ਪਰ ਅੱਜ ਕੱਲ੍ਹ ਇਸ 'ਤੇ ਅਸੀਂ ਕੰਡੀਸ਼ਨ ਲਾਤੀ ਹੈ ਕਿ ਕਿਹੜੀ ਚੀਜ਼ ਨੂੰ ਅਸੀਂ ਵੀ ਹੈਵ ਸੈਂਸ ਆਫ ਡੈਸ਼ ਯੂਸੇਜ। ਸੋ ਅਸੀਂ ਲੈਂਗੁਏਜ ਦੀ ਗੱਲ ਕਰ ਰਹੇ ਹਾਂ ਅਤੇ ਇੱਥੇ ਅਸੀਂ ਸੈਂਸ ਆਫ ਏਬਲ ਯੂਸੇਜ ਨਹੀਂ ਲਾ ਸਕਦੇ। ਵੀ ਕੈਨ ਐਕਚੁਅਲੀ ਯੂਜ਼ ਅ ਕੋਲੋਕੇਸ਼ਨ ਹੇਅਰ ਐਜ਼ ਵੈਲ। ਇੱਥੇ ਕੋਲੋਕੇਸ਼ਨ ਵੀ ਲੱਗ ਸਕਦੀ ਹੈ। ਸੋ ਸੈਂਸ ਆਫ ਏਬਲ ਯੂਸੇਜ ਡਜ਼ਨਟ ਮੇਕ ਐਨੀ ਸੈਂਸ, ਉਹ ਐਲੀਮੀਨੇਟ ਹੋ ਗਿਆ। ਸੋ ਵੀ ਆਰ ਲੈਫਟ ਵਿਦ ਅਸੈਪਟੇਬਲ, ਨੋਟੇਬਲ ਅਤੇ ਰਿਪੀਟੇਬਲ। ਸੈਂਸ ਆਫ ਨੋਟੇਬਲ ਯੂਸੇਜ ਡਜ਼ਨਟ ਮੇਕ ਐਨੀ ਸੈਂਸ। ਨੋਟੇਬਲ ਯੂਸੇਜ ਨਾਲ ਲੈਂਗੁਏਜ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਹੁਣ ਆ ਗਿਆ ਅਸੈਪਟੇਬਲ ਅਤੇ ਰਿਪੀਟੇਬਲ। ਹੁਣ ਇੱਥੇ ਕਰੈਕਟ ਆਂਸਰ ਅਸੈਪਟੇਬਲ ਆ, ਅਤੇ ਰਿਪੀਟੇਬਲ ਕਿਉਂ ਨਹੀਂ ਆ ਇਹ ਮੈਂ ਦੱਸਾਂਗਾ। ਕਿਉਂਕਿ ਰਿਪੀਟੇਬਲ ਇੱਥੇ ਜੇ ਅਸੀਂ ਰਿਪੀਟੇਬਲ ਯੂਜ਼ ਕਰਦੇ ਤਾਂ ਉਹਦੇ ਕਹਿਣ ਦਾ ਮਤਲਬ ਕਿ ਜਿਹੜੇ ਵੀ ਵਰਡ ਅਸੀਂ ਜ਼ਿਆਦਾ ਯੂਜ਼ ਕਰਾਂਗੇ ਉਹੀ ਗ੍ਰਾਮਰ ਦੇ ਰੂਲ ਬਣ ਜਾਣਗੇ, ਅਤੇ that is not the case, right? The words we usually use don't become just rules. So our sense of acceptable usage, ਕਿਹੜੇ words ਦੀ usage ਨੂੰ ਅਸੀਂ accept ਕਰਦੇ ਹਾਂ, which is also collocation. This collocation is a sense of acceptance. ਸੋ ਇੱਕ ਵਾਰੀ ਫਿਰ ਅਸੀਂ ਹੁਣ ਤੀਸਰੇ ਫਿਲ ਇਨ ਦੀ ਬਲੈਂਕ 'ਤੇ ਆ ਜਾਂਦੇ ਹਾਂ। ਆਪਸ਼ਨਸ ਰੀਡ ਕਰਾਂਗੇ। yet, does, hereafter, nonetheless। ਹੁਣ ਇਹ ਚਾਰੇ ਦੇ ਚਾਰੇ ਗ੍ਰਾਮੈਟੀਕਲ ਵਰਡਸ ਨੇ, ਰਾਈਟ? ਕੰਜੰਕਸ਼ਨਸ ਯੂ ਕੈਨ ਬੇਸਿਕਲੀ ਸੇ। ਹੁਣ ਅਸੀਂ ਸੈਂਟੈਂਸ ਰੀਡ ਕਰਾਂਗੇ, ਬਟ ਵੀ ਆਰ ਨੋਟ ਦੇਅਰ ਡੈਸ਼। ਹੁਣ ਇੱਥੇ ਇੱਕ ਬਹੁਤ ਜ਼ਿਆਦਾ ਕਾਮਨ ਕੋਲੋਕੇਸ਼ਨ ਲੱਗਦੀ ਹੈ, ਉਹ ਆ ਵੀ ਆਰ ਨੋਟ ਦੇਅਰ ਯੈਟ। ਸੋ ਇਹਦਾ ਮਤਲਬ ਆ ਕਿ ਉਹ ਕੋਈ ਆਈਡੀਆ, ਕੋਈ ਗੋਲ ਉਹਨਾਂ ਨੇ ਸੈੱਟ ਕੀਤਾ ਹੈ ਪਰ ਉੱਥੇ ਪੁੱਜੇ ਨਹੀਂ ਹੈ ਅਜੇ।
ਸੋ ਕਰੈਕਟ ਆਨਸਰ ਹੇਅਰ ਇਜ਼ ਯੈਟ। ਇੱਥੇ ਅਸੀਂ ਕੋਲੋਕੇਸ਼ਨ ਯੂਜ਼ ਕੀਤੀ, ਵੀ ਆਰ ਨਾਟ ਦੇਅਰ ਯੈਟ। ਹੁਣ ਚੌਥੇ ਫਿਲ ਇਨ ਦੀ ਬਲੈਂਕ ਤੇ ਆ ਜਾਂਦੇ। ਇਹਦੇ ਆਪਸ਼ਨਸ ਨੇ ਕੌਨਸੀਕੁਐਂਸਿਸ, ਰੀਜ਼ਨਸ, ਸੋਰਸ ਤੇ ਕੌਨਸੀਕੁਐਂਸ। ਇੱਕ ਵਾਰੀ ਫੇਰ ਸਾਨੂੰ ਪਤਾ ਲੱਗ ਗਿਆ ਕਿ ਅਸੀਂ ਗ੍ਰਾਮਰ ਇੱਥੇ ਵੀ ਨਹੀਂ ਯੂਜ਼ ਕਰ ਸਕਦੇ। ਸੋ ਅਸੀਂ ਹੁਣ ਪੂਰਾ ਪੈਰਾਗ੍ਰਾਫ ਪੜ੍ਹਾਂਗੇ। The rise of standard English has resulted in a confrontation between the standard and non-standard dimensions of the language, which has lasted for over 200 years. And this has had traumatic dash which will take some years to eliminate. Which has had, ਹੁਣ ਇੱਥੇ ਥੋੜਾ ਜਿਹਾ ਗ੍ਰਾਮੈਟੀਕਲ ਐਂਗਲ ਆ ਗਿਆ, has had ਆ ਗਿਆ। has had ਦੇ ਨਾਲ ਉਹ ਵਰਡ ਲੱਗੇਗਾ ਜਿਹਦੇ ਪਿੱਛੇ s ਹੈ। ਸੋ ਉਹ ਵਰਡ ਕਿਹੜੇ ਨੇ? ਕੌਨਸੀਕੁਐਂਸਿਸ ਤੇ ਰੀਜ਼ਨਸ। ਹੁਣ ਫਿਰ ਮਤਲਬ ਕਿ ਸੋਰਸ ਤੇ ਕੌਨਸੀਕੁਐਂਸ ਨੂੰ ਅਸੀਂ ਐਲੀਮੀਨੇਟ ਕਰਤਾ ਬਾਈ ਅਪਲਾਈਂਗ ਅ ਬਿਟ ਆਫ ਗ੍ਰਾਮਰ। ਤੇ ਹੁਣ ਸਾਡੇ ਕੋਲ ਦੋ ਆਪਸ਼ਨ ਰਹਿ ਗਏ ਨੇ, ਕੌਨਸੀਕੁਐਂਸਿਸ ਤੇ ਰੀਜ਼ਨਸ। ਹੁਣ ਇਹਨੂੰ ਸੋਲਵ ਕਰਨ ਲਈ ਸਾਨੂੰ ਕੰਟੈਕਸਟ ਨੂੰ ਅੰਡਰਸਟੈਂਡ ਕਰਨਾ ਪਏਗਾ। ਕੰਟੈਕਸਟ ਦੇ ਵਿੱਚ ਕੀ ਕਿਹਾ ਜਾ ਰਿਹਾ? ਕੰਟੈਕਸਟ ਦੇ ਵਿੱਚ ਕਹਿੰਦੇ ਆ ਕਿ ਜੋ ਵੀ ਇਹ ਹੋਇਆ, ਜਿਹੜੀ ਇਹ ਕੌਨਫਰੰਟੇਸ਼ਨ ਹੋਈ, ਇਹਦੇ ਤੇ ਜਿਹੜੀ 200 ਸਾਲ ਚੱਲੀ, ਇਹ ਕੌਨਫਰੰਟੇਸ਼ਨ ਜਿਹੜੀ 200 ਸਾਲ ਚੱਲੀ, ਇਹਦਾ ਕੋਈ ਟਰੋਮੈਟਿਕ ਡੈਸ਼ ਆ ਜਿਹੜਾ ਕਈ ਸਾਲਾਂ ਤੱਕ ਚੱਲਦਾ ਰਹੇਗਾ। ਵਿਚ ਵਿਲ ਟੇਕ ਸਮ ਈਅਰਸ ਟੂ ਐਲੀਮੀਨੇਟ। ਸੋ ਦਿਸ ਟੇਕ ਸਮ ਈਅਰਸ, ਰੀਜ਼ਨਸ ਇਜ਼ ਸਮਥਿੰਗ that will make something happen, but consequences, because you cannot ਅਸੀਂ reasons ਦੇ ਨਾਲ take some years to eliminate ਨਹੀਂ use ਕਰ ਸਕਦੇ। so correct answer ਆ consequences has had which is also ਇੱਕ ਵਾਰੀ ਫਿਰ ਇੱਕ collocation ਵੀ ਹੈਗੀ ਹੈ consequences, traumatic consequences, and there is hardly a word that says traumatic reasons. It doesn't flow, it doesn't go hand in hand. Like traumatic reasons, when you say it, it doesn't seem natural, and collocations are all about that. So we used two collocations and understanding of the context. So what I'm trying to ਮੈਂ ਕੀ ਕਹਿਣਾ ਚਾਹ ਰਿਹਾ ਇੱਥੇ ਕਿ ਸਾਨੂੰ ਪੈਰਾਗ੍ਰਾਫ ਦੇ ਕਰੈਕਟ ਪਾਰਟਸ 'ਤੇ ਕੌਨਸਨਟਰੇਟ ਕਰਨ ਦੀ ਲੋੜ ਆ ਜੇ ਅਸੀਂ ਟਾਈਮ ਬਚਾਉਣਾ ਚਾਹੁੰਦੇ ਹਾਂ। ਤੇ ਐਸੇ ਹੀ ਜੇ ਤੁਸੀਂ ਗ੍ਰਾਮਰ ਦੇ ਰੂਲਸ ਜਾਂ ਵੋਕੈਬਲਰੀ ਤੇ ਕੋਲੋਕੇਸ਼ਨਸ ਬਹੁਤ ਵੱਡਾ ਇੰਪੋਰਟੈਂਟ ਪਾਰਟ ਨੇ ਫਿਲ ਇਨ ਦ ਬਲੈਂਕਸ, ਸਪੈਸ਼ਲੀ ਫॉर ਫਿਲ ਇਨ ਦ ਬਲੈਂਕਸ। ਤੇ ਕੋਲੋਕੇਸ਼ਨਸ ਮਤਲਬ 60 to 70% ਫਿਲ ਇਨ ਦ ਬਲੈਂਕਸ ਕੋਲੋਕੇਸ਼ਨਸ 'ਤੇ ਬੇਸਡ ਹੁੰਦੇ ਨੇ। ਤੇ ਜੇ ਤੁਸੀਂ PTE ਦੇ ਨਾਲ PTE ਰੀਡਿੰਗ ਦੇ ਨਾਲ ਰਿਲੇਟਡ ਕੋਲੋਕੇਸ਼ਨਸ ਪੜ੍ਹਨਾ ਚਾਹੁੰਦੇ ਹੋ ਕਿ ਕਿਹੜੀਆਂ ਰਿਪੀਟੇਟਿਵ ਕੋਲੋਕੇਸ਼ਨਸ ਜਿਹੜੀਆਂ ਵਾਰ-ਵਾਰ ਯੂਜ਼ ਹੁੰਦੀਆਂ ਨੇ ਉਹਨਾਂ ਨੂੰ ਪੜ੍ਹਨਾ ਤੇ ਮੈਮੋਰਾਈਜ਼ ਕਰਨਾ ਚਾਹੁੰਦੇ ਹੋ, ਯੂ ਕੈਨ ਆਲਵੇਜ਼ ਵਿਜ਼ਿਟ ਆਵਰ ਵੈਬਸਾਈਟ languagesavvy.com.au। ਉੱਥੇ ਪੂਰਾ ਕੰਟੈਂਟ ਤੁਹਾਡੇ ਲਈ ਸਪੈਸ਼ਲੀ PTE ਦੇ ਨਾਲ ਰਿਲੇਟਡ, ਜਿਹੜਾ PTE ਦੇ ਵਿੱਚ ਰਿਪੀਟ ਹੁੰਦਾ, ਉਹ ਕੋਲੋਕੇਸ਼ਨਸ, ਉਹ ਡੈਫੀਨੇਸ਼ਨਸ, ਉਹ ਰੂਲਸ ਆਫ ਗ੍ਰਾਮਰ ਪਾਏ ਗਏ ਨੇ। ਤੁਸੀਂ ਉਹਨੂੰ ਵਿਜ਼ਿਟ ਕਰ ਸਕਦੇ ਹੋ ਤੇ ਤੁਸੀਂ ਆਪਣੇ ਆਪ ਦੀ ਫਿਊਚਰ ਦੇ ਵਿੱਚ ਹੈਲਪ ਕਰ ਸਕਦੇ ਹੋ ਇਹਨਾਂ ਕੁਐਸਚਨਾਂ ਨੂੰ ਈਜ਼ੀਲੀ ਸੋਲਵ ਕਰਨ ਦੇ ਵਿੱਚ। ਓਬਵੀਅਸਲੀ ਉਹ ਕੰਟੈਂਟ ਤੁਹਾਡਾ ਹੈਲਪ ਕਰੇਗਾ। ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਏਗੀ। ਜੇ ਤੁਸੀਂ ਸਾਨੂੰ ਕੰਟੈਕਟ ਕਰਨਾ ਚਾਹੁੰਦੇ ਹੋ ਜਾਂ ਤੁਹਾਡੀ ਕੋਈ ਵੀ ਕੁਐਰੀਜ਼ ਨੇ, ਯੂ ਕੈਨ ਆਲਵੇਜ਼ ਵਿਜ਼ਿਟ languagesavvy.com.au। YouTube ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇਫ ਯੂ ਹੈਵ ਐਨੀ ਕੁਐਸਚਨਸ ਪੋਸਟ them down in the comments below। ਧੰਨਵਾਦ।